und auf der Pfarre bei Horn. So, wenn man das vorhin sagt, wenn was Ihnen so mal nicht auf die Idee angesehen muss, ist es der Bitte, wo es sich dann muss gewahrt und nur selbst kann, aber nur dein muss man. Gut, doch. बाकी गल उर्दू की सब्जेक्ट ऑफ वन जो है ना अंग्रेजी है।
इस बात से मैं क्या सी कि ये मेरी गलती नहीं कि मैं मेरी बेहतर बोल सकता हूँ कैसे मेरे स्कूल ही है मैंने उसे बड़ों ने पाया गया सी बाहर में जितना है वो मेरी गलती नहीं बल गलती की बात स्टेट की गलती है मौसम की गलती है कि बंदे नहीं हो अच्छा हम तीसरी जगह गल है उसमें विदाउट प्रेजिडिस टू स्टेटस टू नेशनल लैंग्वेज अ प्रोविंशियल असेंबली मे बाय लॉ प्रिस्क्राइब मेजर्स फॉर टीचिंग प्रमोशन एंड यूज ऑफ प्रोविंशियल लैंग्वेज इन एडिशन टू नेशनल लैंग्वेज जो कर कर सकते हैं प्रोविंशियल लैंग्वेज लेकिन प्रोविंशियल लैंग्वेज अथॉरिटी है वो कर सकती है लेकिन कानून होना चाहिए बाय लॉ होना चाहिए मतलब उसकी मेजोरिटी होनी चाहिए फिर वो कर सकती इस मेजोरिटी ने ये बड़ी पख्तूनख्वा ने जो असेंबली है उन्हें बड़ा कमाल किया है बड़ा अच्छा किया है उन्होंने फिर भी उनको इजाजत दे दी है हालांकि वो देती है सात साल के बाद देती है लेकिन देती है इसमें तो खुश है इसके अलावा आज तक नहीं हुआ आज तक फिर नहीं हुआ सिर्फ इतने हुए चलो शुक्र है हुए आखिर क्यों देखिए जी एक होता है लैंग्वेज शिफ्ट होती है जिसकी जुबान कमजोर लगती है वो शिफ्ट कर जाते हैं लोग मतलब है कि वो बजाय उस जुबान के जिसकी ताकतवर जुबान है उसको बोलना शुरू कर देते हैं इस वास्ते कि बच्चे को नौकरी मिलती है उस जबान से नौकरी भी करनी होगी इस वास्ते कि बच्चे को उस जबान इज्जत मिलती इज्जत के बच्चे को करानी होगी तुसी दूजी जबान बोलो वो नज़दीक नहीं बैठ नहीं देते नेड़े नहीं बैठते कुर्सी से नहीं बैठते वो कहते हैं नौकरी जबान होगी तो इस वास्ते लोगों की गलती नहीं लोग इतने बच्चे को सिखाए कि उर्दू तो क्या जे उर्दू नौकरी मिलती है लोग उर्दू नौकरी कराएंगे या अंग्रेजी में उससे नौकरी कराएंगे इंग्लिश कराएंगे अंग्रेजी एक तलील है एक चाबी है कुफर लाया कि कुफर खोने वास्ते इस्तेमाल होगी पाकिस्तान में भी इंसान में भी होंगे उस लोगी के उर्दू पढ़ाएं लोगी से अंग्रेजी पढ़ाएं लोगी से अंग्रेजी स्टूडेंट तो जल्द भेजें है इस तरीका है रिवर्सिंग लैंग्वेज तरीका है तुसी रेडियो इस्तेमाल करो तुसी टीवी इस्तेमाल करो ते तुसी पढ़ो खास तौर पर उसी उस मान एक खाली कोई प्रोग्राम काम नहीं चलता उसी उसे नौकरी दे खाली कोई प्रोग्राम काम किस तरह से नहीं चलता और इंसान के जमाने में लैंग्वेज एंड पॉलिटिक्स के खिलाफ में मेरी उल्लेख किया था उस वक्त में बलूचिस्तान के क्या सारे देखे भी आया उस माने इन वो दो सेंटर में उन्हें सर एफ्टर बाद एक उसी के पेशावर के पेशावर भी उनके शुक्र है कि वो बोर्ड बन गए और कम से कम ऐसी दिखाई नहीं हो गई और दूसरी वाले भी खैर بلوچستان میں اس وقت ایک لینگویج ایکٹ پاس ہوا جس کی وجہ سے پشتو یا بچی سے برہمی تین زمانہ ہے بچے بچے چھوٹے اسکول میں کلاس ون میں کلاس ٹو کلاس تھری میں تین جماعتوں میں بچے ہیں ان بولیاں تین تین بولیاں سے میڈیم آف انسٹرکشن مطلب سارے جڑ جڑ کو پڑھا رہے ہیں انہیں زمانہ ہے تین زمانہ پھر کیوں ہے اس کی آپشن ऑप्शन कर खत्म नहीं किया ऑप्शन पर ऑप्शन करना होया कि होया इस तरह के बच्चियां को कट दिया मां बाप मां प्यो ने क्या कि ये देखते हैं कि सारे बच्चों से बाहर है असि नहीं सुन तो और नहीं था जो नहीं कि असि जो हुकुम पर बच्चे की हुई बच्चे एसी ए खास जरे के गवर्नमेंट स्कूल सन या अंग्रेजी स्कूल सन उन्होंने ए ਕਾਨੂੰਨ ਲਾਗੂ ਨਹੀਂ ਹੋ ਤੇ ਜ਼ਰੀਬ ਬੱਚਿਆਂ ਦੇ ਤਜਰਬਾ ਤੇ ਹੋਇਆ ਲੇਕਿਨ ਅਮੀਰ ਬੱਚੇ ਨਹੀਂ ਅਗਰ ਕਾਨੂੰਨ ਤੋਂ ਸਿੱਖ ਨਾ ਹੋ ਜ਼ੁਬਾਨ ਦਾ ਉਹ ਸਾਰੇ ਵਾਸਤੇ ਇੱਕ ਹੋਣਾ ਚਾਹੀਦਾ ਅਗਰ ਇੱਕ ਨਾ ਹੋਏਗਾ ਤੇ ਕੋਈ ਨਹੀਂ ਚੱਲੇ ਕਿਉਂਕਿ ਉਹ ਮਾਂ ਬਾਪ ਮਾਂ ਪਿਓ ਠੀਕ ਹੈ ਤੇ ਉਹ ਕਹਿੰਦੇ ਨੇ ਕਿ ਸਾਰੇ ਬੱਚੇ ਨੂੰ ਤੁਸੀਂ ਤਜਰਬਾ ਕਰਦੇ ਰਹਿੰਦੇ ਹੋ ਇਹ ਵੀ ਪੜਾਓ ਉਹ ਵੀ ਪੜਾਓ ਤੇ ਅਖੀਰ ਜਿਹੜੇ ਸਹੀ ਨੌਕਰੀਆਂ ਕਰਦੇ ਉਹ ਵੀ ਪੜਦੇ ਤੇ ਅਸਲ ਕੀ ਗਲਤੀ ਕੀਤੀ ਇਸ ਵਾਸਤੇ ਉਹ ਨਹੀਂ ਪੜਾਉਂਦੇ ਜੇ ਤੁਸੀਂ ਵਾਕਈ ਇਨਕੋ ਦੀ ਪਸ਼ਤੋ ਦੀ ਕਿਸੇ ਵੀ ਜ਼ਬਾਨ ਨੂੰ ਅਗਰ ਇੱਜ਼ਤ ਦੇਣੀ ਹੈ ਬੱਚੇ ਨੂੰ ਪੜ੍ਹਾਉਣਾ ਹੈ ਜ਼ਰੂਰ ਪੜ੍ਹਾਓ ਲੇਕਿਨ ਸਾਰੇ ਲੋਕ ਸਾਰੇ ਵਾਸਤੇ ਇੱਕ ਕਾਨੂੰਨ ਪਹਿਲਾਂ ਕਰੋ ਫਿਰ ਜੀ ਫਿਰ ਹੋ ਜਾਏ ਕੋਸ਼ਿਸ਼ ਕਰੇ ਜ਼ਬਾਨ ਸਾਹਮਣੇ ਦੇ ਬੈਠੇ ਨੇ ਬੋਰਡ ਬੰਦੇ ਨੇ ਇਹ ਪੜ੍ਹਾ ਰਹੇ ਨੇ ਲੇਕਿਨ ਇਹ ਛੋਟੇ ਲੋਕ ਪੜ੍ਹਾ ਰਹੇ ਕਿਉਂਕਿ ਕਾਨੂੰਨ ਤੇ ਨਹੀਂ ਹੈ ਤੇ ਆਪਣੀ ਕੋਸ਼ਿਸ਼ ਹੈ ਕਰ ਰਹੇ ਨੇ ਕਾਨੂੰਨ ਹੋਵੇ ਤੇ ਸਾਰਿਆਂ ਨੂੰ ਹੋ ਸਕਦਾ ਹੈ ਤੇ ਅਥਵਾ ਨਿਊ ਗਿਨੀ 600 ਜ਼ਬਾਨ ਹੈ ਤੇ ਉਹਨਾਂ ਚੋਂ 200
percentage broken, principally English is broken. ਸਾਡੇ ਇਹ ਬ੍ਰਿਜ ਜਿਹੜਾ ਬਣਾਉਣਾ ਕਿ ਪਹਿਲਾਂ ਤੁਸੀਂ ਆਪਣੀ ਬੋਲੀ ਪੜ੍ਹੋ, ਉਸਨੂੰ ਮਾਣ ਦਿਓ, ਉਸਦਾ ਮਾਣ ਉਸਦਾ ਮਾਣ ਵਧਾਓ, ਔਰ ਉਹਦੇ ਬਾਅਦ ਤੁਸੀਂ ਕਿਸੇ ਲੈਂਗੁਏਜ ਪ੍ਰੋਵਾਈਡਰ ਕਮਿਊਨੀਕੇਸ਼ਨ ਵਿੱਚ ਪੜ੍ਹੋ ਅਤੇ ਫਿਰ ਅੰਗਰੇਜ਼ੀ ਵੀ ਗੱਲ ਕਰ ਕਰੋ। ਇਹ ਤਰੀਕਾ ਬਾਕੀ ਜਿਹਦੇ ਕੋਲ ਥੋੜ੍ਹੇ ਜਿਹੇ ਪੈਸੇ ਹੋਏ ਉਹ ਅੰਗਰੇਜ਼ ਸਕੂਲ ਵਿੱਚ ਭੇਜ ਦਿੰਦਾ ਹੈ ਅਤੇ ਉਹ ਸ਼ਹਿਰ ਵਿੱਚ ਉੱਥੇ ਅੰਗਰੇਜ਼ੀ 'ਚ ਪੜ੍ਹਾ ਦਿੰਦਾ, ਲੇਕਿਨ ਉਹ ਪ੍ਰਾਈਵੇਟ ਸਕੂਲ। ਮਿਡਲ ਐਂਡ ਸੈਕੰਡਰੀ ਸਕੂਲ 4000 ਪ੍ਰਾਈਵੇਟ 99, ਅਤੇ ਉਸ ਵਿੱਚ ਉਰਦੂ ਸਕੂਲ 93.39% ਅਤੇ ਅੰਗਰੇਜ਼ੀ 6.61% ਅਤੇ ਪਸ਼ਤੋ ਹੈ ਅਤੇ ਹਿੰਦੂ ਦਾ ਸਵਾਲ ਨਹੀਂ ਪਤਾ। ਮਤਲਬ ਇਹ ਕਿ ਅਸੀਂ ਅਗਰ ਪਜ਼ੀਰਾਈ ਦਿੰਦੇ ਵੀ ਹੈ ਆਪਣੀ ਜ਼ਬਾਨਾਂ ਨੂੰ, ਮਤਲਬ ਆਪਣੀ ਜ਼ਬਾਨਾਂ ਨੂੰ ਪਜ਼ੀਰਾਈ ਦਿੰਦੇ ਵੀ ਹੈ ਅਤੇ ਪੰਜਵੀਂ ਕਲਾਸ ਤੱਕ ਦਿੰਦੇ ਨੇ, ਉਹਦੇ ਅੱਗੇ ਨਹੀਂ ਦਿੰਦੇ। ਉਸਦੇ ਅੱਗੇ ਕਰੇ ਕਿ ਤੁਸੀਂ ਪੜ੍ਹੋ, ਫਿਰ ਠੀਕ ਹੈ ਨੌਕਰੀ ਤਾਂ ਅਸੀਂ ਦੇਣੀ, ਨੌਕਰੀ ਦੇਣੀ ਉਰਦੂ ਵਿੱਚ ਜਾਂ ਫਿਰ ਅੰਗਰੇਜ਼ੀ ਦੇਣੀ, ਅਤੇ ਪੜ੍ਹ ਲਓ ਠੀਕ ਹੈ, ਉਹ ਵੀ ਗਰੀਬ ਹੋਏ ਤਾਂ ਪੜ੍ਹ ਲਓ ਕਿ ਨਾ ਤਾਂ ਨਹੀਂ। ਅੱਛਾ ਪੰਜਾਬ ਵਿੱਚ ਕੀ ਹੋਇਆ, ਪੰਜਾਬ ਬਲਕਿ ਮੈਂ ਕਹਿ ਰਿਹਾ ਇੱਕ ਚਾਲ ਚੱਲੀ ਹੈ। ਅੱਛਾ ਇਹ ਸਾਹਮਣੇ ਤੁਹਾਡੇ ਮੈਂ ਕਹੂੰ ਪੜ੍ਹੇ ਦਾ ਇੰਗਲਿਸ਼ ਵਿੱਚ ਅਤੇ ਉਹਦੇ ਬਾਅਦ ਵਜ਼ਾਰਤ ਜਿਹੜਾ ਮੈਂ ਬੋਲ ਰਿਹਾ ਪਤਾ ਨਹੀਂ ਮੈਂ ਖੁਦ ਕਰ ਲਈ ਉਹਦੇ ਬਾਅਦ। ਫਰੋਮ April 1, 2009 ਸਾਇੰਸ ਐਂਡ ਮੈਥਮੈਟਿਕਸ ਵਿਲ ਬੀ ਟੋਟ ਇਨ ਇੰਗਲਿਸ਼ ਫਰੋਮ ਕਲਾਸ 6th ਇਨ ਸਮ ਸਿਲੈਕਟਿਡ ਹਾਈ ਸਕੂਲਸ। ਇਨ ਸਿਲੈਕਟਿਡ ਹਾਈ ਸਕੂਲਸ ਪ੍ਰਾਈਮਰੀ ਸਕੂਲਸ ਵਿਲ ਟੀਚ ਦੀਸ ਸਬਜੈਕਟਸ ਫਰੋਮ ਨਰਸਰੀ ਕਲਾਸ 1 ਐਂਡ ਕਲਾਸ 2। In 4 years, these schools will be English medium schools, except for Urdu, Islami, and Arabic and optional subjects. Those are now to carry on ke di angrezi agar sikh nahi sikhe. Is waste aise se angrezi medium nahi hoye, lekin kya hai to angrezi medium ho gaye, halat hoye ne akhir unna ko unne hi okha ho gaya, unna to waste bhi aage university ch padhna kange number lene wagera aise the, matlab ek block hai jehde logo de aage ਬਾਕੀ ਲੋਕ ਅੰਗਰੇਜ਼ ਬਣ ਗਏ, ਹੈਪੇ ਬਣ ਗਏ, ਉੱਥੇ ਵੀ ਨਹੀਂ ਹੋਵੇ। ਪੰਜਾਬੀ ਦੀ ਗੱਲ ਕੋਈ, ਪੰਜਾਬੀ ਦੇ ਕੋਈ ਪਜ਼ੀਰ ਹੈ, ਇੱਥੇ ਵੀ ਕੋਈ ਪਜ਼ੀਰ ਹੈ ਪੰਜਾਬੀ ਦੀ ਨਹੀਂ। ਮੇਰੇ ਮੋਹਤਰਮ ਸਾਡੇ ਬੈਠੇ ਨੇ, ਇਹ ਪਜ਼ੀਰਾਈ ਵਿਦਿਆਰਥੀ ਕਰਦੇ ਰਹੇ, ਲੇਕਿਨ ਮਤਲਬ ਬਾਹਰ ਜਿਹੜੇ ਹੋ ਗਏ ਨੇ ਪੰਜਾਬੀ ਨਹੀਂ ਹੈ। ਕਰਾਚੀ ਵਿੱਚ ਸ਼ਾਮਿਲ ਨਹੀਂ, ਕਰਾਚੀ ਉਸ ਤਕਰੀਬਨ 2.89%, ਅੰਗਰੇਜ਼ੀ 0.54%, ਕਮਲ ਸਕੂਲ ਦੀ ਗੱਲ ਹੋ ਰਹੀ ਹੈ, ਮਿਕਸ 8.90% ਮਿਕਸ ਕਰ ਦੀ ਅੰਗਰੇਜ਼ੀ ਵੀ ਅੰਗਰੇਜ਼ੀ ਉਰਦੂ, ਲੇਕਿਨ ਸਿਰਫ ਰੂਰਲ ਸਿੰਧ ਵਿੱਚ ਪੜ੍ਹਾਈ ਜਾ ਰਹੀ ਹੈ। ਹਰ ਉੱਥੇ ਵੀ ਇਹ ਨਹੀਂ ਕਿ ਸਿੱਧੀ ਪੜ੍ਹ ਕੇ ਤੁਸੀਂ ਆਪਣੀ ਬੜੀ ਚੰਗੀ ਨੌਕਰੀ ਮਿਲ ਜਾਂਦੀ, ਥੋੜ੍ਹੀ ਜਿਹੀ ਨੌਕਰੀ ਮਿਲ ਗਈ, ਉਹ ਇੱਥੋਂ ਤਾਂ ਬਿਹਤਰ ਹੈ, ਲੇਕਿਨ ਉੱਥੇ ਵੀ ਅਗਰ ਤੁਸੀਂ ਵਾਕਈ ਚੰਗੀ ਨੌਕਰੀ ਗੱਲ ਬਣਦੀ ਨਹੀਂ। ਅਸਲ ਅਗਰ ਤੁਸੀਂ ਉਸ ਜ਼ਬਾਨ ਵਿੱਚ ਨੌਕਰੀ ਵੀ ਦਿਓ, ਇੱਜ਼ਤ ਵੀ ਦਿਓ, ਉਸਨੂੰ ਇਸਤੇਮਾਲ ਵੀ ਕਰੋ, ਫਿਰ ਗੱਲ ਬਣਦੀ ਹੈ। ਕਿਤਾਲਾਂ ਦੇ ਨਾਲ ਹੋਇਆ ਸਪੇਨ ਵਿੱਚ, ਉਹ ਸਕੂਲਾਂ ਇਸਤੇਮਾਲ ਹੁੰਦੀ ਹੈ, ਉੱਥੇ ਪਹਿਲੇ ਤਾਂ ਸਿਰਫ ਸਪੈਨਿਸ਼ ਆਉਂਦੀ ਸੀ, ਕਤਾਲਾਂ 'ਤੇ ਬੰਦ ਸੀ, ਬੋਲਣਾ ਵੀ ਜੁਰਮ ਸੀ, ਜਨਰਲ ਫ੍ਰੈਂਕੋ ਨੇ ਜੁਰਮ ਕਰਾ ਦਿੱਤਾ ਸੀ ਕਤਾਲਾਂ, ਇੱਕ ਜ਼ਬਾਨ ਹੈ ਸਪੇਨ, ਬੋਲਣਾ ਵੀ ਜ਼ਰੂਰੀ। ਹੁਣ ਉਹ ਬਗੈਰ ਕਤਾਲਾਂ ਪੜ੍ਹੇ, ਬਗੈਰ ਕਤਾਲਾਂ ਬੋਲੇ, ਬਗੈਰ ਕਤਾਲਾਂ ਜਾ ਨਹੀਂ ਸਕਦੇ, ਤੁਸੀਂ ਉੱਥੇ ਪੋਸਟ ਨਹੀਂ ਹੋ ਸਕਦੇ, ਉਹ ਤਾਂ ਜ਼ਰੂਰੀ ਨਹੀਂ। ਇਸੇ ਤਰ੍ਹਾਂ ਫ੍ਰੈਂਚ ਦਾ ਕੈਨੇਡਾ ਜਿਹੜੇ ਫ੍ਰੈਂਕੋਫੋਨ ਕੈਨੇਡਾ ਹੈ, ਬਗੈਰ ਤੁਸੀਂ ਅਗਰ ਇਹ ਤੁਹਾਨੂੰ ਫ੍ਰੈਂਚ ਮਿਨਟ ਵਿੱਚ ਗੱਲ ਕਰਦੇ ਹਾਂ, ਰੋਚੀ ਪੜ੍ਹਾਈ ਜਾ ਰਹੀ ਜੀ, 650 ਤਕਰੀਬਨ ਸਟੂਡੈਂਟਸ ਨੇ ਰੋਚੀ ਲਿਆ ਰਹੀ, ਕਰਾਚੀ 'ਚ ਪੜ੍ਹਾਈ ਜਾ ਰਹੀ ਹੈ, ਸ਼ਾਹੀਪੁਰ ਵਗੈਰਾ ਕੱਚੀ ਪੜ੍ਹਾਈ ਜਾ ਰਹੀ, ਮੀਰਪੁਰ ਖਾਸ ਮਕਸੀਕੋਟ ਪ੍ਰਕਾਰੀ ਪੜ੍ਹਾਈ ਜਾ ਰਹੀ ਹੈ, ਮੇਰੇ ਕੋਲ ਖਾਸ ਰਤਨਾਬਾਦ ਵਗੈਰਾ, ਅੱਛਾ ਤੁਲੂਨਾ ਪੜ੍ਹਾਈ ਜਾ ਰਹੀ, ਅਸਰ ਦੋ ਪੀ ਸਕੂਲ ਨੇ, ਕਲਾਸ਼ਾ ਪੜ੍ਹਾਈ ਜਾ ਰਹੀ ਹੈ, ਬੰਬੜੇ ਜਗਰਾਲ ਇੱਕ ਸਕੂਲ ਨੇ, ਗੌਰੀ ਪੜ੍ਹਾਈ ਜਾ ਰਹੀ ਹੈ, ਜਮਾਨ ਸਾਹਿਬ ਬੈਠੇ ਨੇ ਇਹ ਚਲਾ ਰਹੇ ਦੋ ਸਕੂਲ, ਕਲਾਉ ਸਾਹਿਬ ਧੋਰਵਾਲੀ ਪੜ੍ਹਾਈ ਜਾ ਰਹੀ ਹੈ, ਬਹਿਰੇਨ ਇੱਕ ਸਕੂਲ ਹੈ, ਅੱਛਾ ਗੋਦਰੀ ਪੜ੍ਹਾਈ ਜਾ ਰਹੀ ਹੈ, ਅਸਲਮ ਅਕੈਡਮੀ ਹੈ ਕਾਗਾਨ ਵੈਲੀ। ਇਹ ਥੋੜ੍ਹਾ ਕੰਮ ਨਹੀਂ, ਕਿਉਂਕਿ ਇਹ ਕੱਲੇ ਬੰਦੇ ਕਰ ਰਹੇ, ਇਹ ਵੱਡਾ ਕੰਮ, ਲੇਕਿਨ ਅਸਲ ਹਕੂਮਤ ਹਕੂਮਤ ਕਰ ਸਕਦੀ ਹੈ, ਹਕੂਮਤ ਵਿਗਾੜ ਸਕਦੀ ਹੈ, ਹਕੂਮਤ ਬਣਾ ਸਕਦੀ ਹੈ, ਹਕੂਮਤ ਨੇ ਇਹ ਕੰਮ ਜਿਹੜਾ ਜਾਏ ਹੁਣ ਕਿੱਥੇ ਤੱਕ ਜਾਏਗਾ, ਇਹ ਤੁਸੀਂ ਵੀ ਦੁਆ ਕਰੋ, ਮੈਂ ਵੀ ਦੁਆ ਕਰੋ, ਬੜੀ ਮਿਹਰਬਾਨੀ।